गरीब परिवारों तो बहुत घट दाम च 50-60 हज़ार च बच्चा खरीद के ते अगे लखां च बच्चे जड़े आ वो बेचे जाते। ये पूरे इंडिया च तकरीबन बच्चे बेचे जाते। सत्त असी दोषी फड़े आ ते दो बहुत छोटी उम्र के मासूम बच्चे जड़े आ वो भी सानू रिकवर होए आ। दलाल भी असी फड़े आ, वेचण वाले भी फड़ांगे ते खरीदण वाले भी फड़ांगे। सर किन्ने चिर च बेचे ने जी? 5-7 ये पिछले कुछ महीनों च कहते हैं वो सारा जो रिमांड लैके इन्हों की पूछगिछ करा उदो सारी डूंघाई पिक्चर क्लीयर होगी। पटियाला पुलिस ने नवजम्मे बच्चों की खरीद वेचण का काम करने वाले 7 मुलजमान नूं काबू किया। पुलिस ने 2 नवजन्मे बच्चे 4 लाख रुपए अते एक इनोवा एंबूलेंस ते 2 कारां भी बरामद कीतियां ने। SSP ने दस्सिया कि यह गैंग पंजाब विच वख-वख शहरां विच नवजन्मे बच्चों की खरीद करके उन्हां नूं अगे वेचण दा धंधा करदे सी। कि जिन्हां परिवारां च प्राकृतिक तरीके नाल बच्चे नहीं हो रहे उन्हां नूं गैर कानूनी ढंग नाल वेचिया जावे। तो असी पुरानी वारदातों भी ये फरोलांगे कि भी पुरानी वारदातों का भी इन्हों दोषियों नाल कोई लिंक हैगा कि नहीं हैगा। जिवें गल करिए यूपी बिहार की गल कर रहे जिन्हें इन्हों के दोषी है जी, वो मतलब पंजाब दे विच करदे सी ज़्यादा जी कहे काम? देखो एक जिहड़ी लेडीज़ असी फड़ी आ उन्हें वो बिहार की रहन वाली आ, उन्हें अपना बच्चा इन्हों वेचिया सी दलालों के थ्रू। तो यही जिवें मैं पहला भी तुहानू दस्सिया कि गरीब परिवारों नू वरगला के गैर कानूनी तरीके नाल बच्चे खरीदण ते वेचण दा इह नैक्सस सीगा। इन्वेस्टिगेशन शुरू की एंड मैं इंश्योर कर दा कि जिहड़े गैर कानूनी ढंग नाल बच्चे खरीदे भी सीगे उन्हां नूं भी असीं इस केस च नॉमिनेट करांगे। देखो इहदे च इक ते जुवेनाइल जस्टिस एक्ट भी ये लगा है, तो IPC की 370 ब्रैकेट च 5 धारा भी लगी है। असी आपकी लीगल टीम नाल भी सलाह करांगे कि ये होर भी जिहड़े प्रोविजनस ऑफ लॉ अट्रैक्ट होंगे असी वो भी ये इंप्लीमेंट करांगे। गैर कानूनी ढंग नाल बच्चे वेचते मैं जिवें पहला भी तुहानू दस्सिया खरीदण वाले ते वेचण वाले दोनों ते बनदी कारवाई कीती। सर इक बच्चे दी किन्नी कीमत लगांदे सी? ਇਹ ਲੱਖਾਂ 'ਚ ਵੇਚਦੇ ਸੀ ਜੀ ਬੱਚੇ। ਜਿਹੜੇ ਹੁਣ ਬੱਚੇ ਬੜੇ ਸਰ ਇਹ ਹਲੇ ਅੱਗੇ ਸੌਦਾ ਕਰਤਾ ਸੀ ਜਾਂ ਕਰਨਾ ਸੀ ਜੀ? ਇਹ ਸੌਦਾ ਕਰਤਾ ਸੀ। ਠੀਕ ਹੈ, ਥੈਂਕ ਯੂ ਸਰ। ਇਹ ਗੁਰਦਿਆਲ ਸਿੰਘ ਕਬੋਲ ਦਾ ਕੀ ਕਾਰਵਾਈ ਹੋ ਰਹੀ ਹੈ ਜੀ? ਲੋਕਾਂ ਪੁਲਿਸ ਦਾ ਲੁੱਕੜ ਨੋਟ ਸਰ ਦੇਖੋ ਮੁਕਦਮਾ ਉਹਦੇ 'ਚ ਦਰਜ ਆ ਅਤੇ ਚਲਾਈ ਇਸ ਮੁਹਿੰਮ 'ਚ ਸਾਨੂੰ ਬਹੁਤ ਵੱਡੀ ਕਾਮਯਾਬੀ ਉੱਥੋਂ ਮਿਲੀ ਜਦੋਂ SP ਇਨਵੈਸਟੀਗੇਸ਼ਨ ਰਵੀਰ ਅਟਵਾਲ ਜੀ, DSP ਇਨਵੈਸਟੀਗੇਸ਼ਨ ਸੁਖਮਰਤ ਰੰਧਾਵਾ ਅਤੇ ਇੰਚਾਰਜ CIA ਸਮਾਣਾ ਇੰਸਪੈਕਟਰ ਵਿਜੈ ਕੁਮਾਰ ਨੇ ਇੱਕ ਇਹੋ ਜਿਹੇ ਗੈਂਗ ਨੂੰ ਬਰਸਟ ਕੀਤਾ ਜਿਹੜਾ ਨਵਜਾਤ ਬੱਚੇ ਬਹੁਤ ਛੋਟੀ ਉਮਰ ਦੇ 4-5 ਦਿਨ ਦੇ 10 ਦਿਨ ਦੇ ਬੱਚੇ ਗੈਰ ਕਾਨੂੰਨੀ ਢੰਗ ਨਾਲ ਖਰੀਦਣ ਅਤੇ ਵੇਚਣ ਦਾ ਕੰਮ ਕਰਦੇ ਸੀ। ਇਸ ਦੇ ਮੁਤਲਕ ਮੁਕੱਦਮਾ ਨੰਬਰ 274 PS ਸਦਰ ਸਮਾਣੇ 'ਚ ਅਸੀਂ ਦਰਜ ਕੀਤਾ ਹੈ ਅਤੇ 7 ਦੋਸ਼ੀ ਇਹਦੇ 'ਚ ਅਰੈਸਟ ਕੀਤੇ ਹੈ। मेन जड़े ये दोषी ने बलजिंदर सिंह, अमनदीप कौर के भादसों तो सुनाम एरिए है, भुपिंदर कौर, हरप्रीत सिंह, सुखविंदर सिंह ये भी लोकल इस एरिए है, एक सजीता जिहड़ी बिहार की हैगी है। इन्हों का तरीका वारदात यह सी कि गरीब परिवारों को पलोस के उन्हों तो बच्चे खरीद के गैर कानूनी ढंग नाल विदाउट फॉलोइंग द रेगुलेशनज लेड बाय ਦੀ ਕੰਪੀਟੈਂਟ ਅਥੋਰਿਟੀ। ਜਿਹੜੇ ਬੱਚੇ ਦੇ ਅਡੋਪਸ਼ਨ ਦੇ ਜਿਹੜੇ ਰੈਗੂਲੇਸ਼ਨਸ ਨੇ ਉਹਨਾਂ ਨੂੰ ਫੋਲੋ ਨਹੀਂ ਕਰਦੇ ਸੀ। ਗਰੀਬ ਪਰਿਵਾਰਾਂ ਤੋਂ ਬਹੁਤ ਘੱਟ ਦਾਮ 'ਚ 50-60 ਹਜ਼ਾਰ 'ਚ ਬੱਚਾ ਖਰੀਦ ਕੇ ਅਤੇ ਅੱਗੇ ਲੱਖਾਂ 'ਚ ਇਹ ਬੱਚੇ ਜਿਹੜੇ ਆ ਉਹ ਵੇਚੇ ਜਾਂਦੇ ਸੀ। ਇਹ ਪੂਰੇ ਇੰਡੀਆ 'ਚ ਤਕਰੀਬਨ ਬੱਚੇ ਵੇਚੇ ਜਾਂਦੇ ਸੀ। 7 ਅਸੀਂ ਦੋਸ਼ੀ ਫੜੇ ਆ ਅਤੇ 2 ਬਹੁਤ ਛੋਟੀ ਉਮਰ ਦੇ ਮਾਸੂਮ ਬੱਚੇ ਜਿਹੜੇ ਆ ਉਹ ਵੀ ਸਾਨੂੰ ਰਿਕਵਰ ਹੋਏ ਆ। ਇੱਕ ਇਨੋਵਾ ਕਾਰ ਜਿਹਨੂੰ ਐਂਬੂਲੈਂਸ ਦਾ ਇਹਨਾਂ ਨੇ ਰੂਪ ਦਿੱਤਾ ਹੋਇਆ ਸੀ ਉਹ ਇਨੋਵਾ ਕਾਰ ਵੀ ਰਿਕਵਰ ਹੋਈ ਹੈ ਅਤੇ 4 ਲੱਖ ਰੁਪਈਆ ਜਿਹੜਾ ਬੱਚੇ ਦੀ ਖਰੀਦ ਫਰੋਖ ਸੰਬੰਧੀ ਜਿਹੜਾ 4 ਲੱਖ ਰੁਪਈਆ ਵੀ ਸਾਨੂੰ ਰਿਕਵਰ ਹੋਇਆ। ਸਮਾਜ 'ਚ ਇਹ ਬਹੁਤ ਹੀ ਇੱਕ ਵੱਡੀ ਕੁਰੀਤੀ ਚੱਲ ਰਹੀ ਹੈ ਕਿ ਗਰੀਬ ਪਰਿਵਾਰਾਂ ਨੂੰ ਬਰਗਲਾ ਕੇ ਉਹਨਾਂ ਤੋਂ ਛੋਟੇ ਉਮਰ ਦੇ ਬੱਚੇ ਘੱਟ ਦਾਮਾਂ 'ਤੇ ਲੈ ਕੇ ਜਿਹੜੇ ਅੱਗੇ ਇਹ ਵੇਚਦੇ ਸੀ। ਸਾਨੂੰ ਇਹਦੇ 'ਚ ਉਮੀਦ ਆ ਕਿ ਅਸੀਂ ਹੋਰ ਵੀ ਇਹਨੂੰ ਡੂੰਘਾਈ ਨਾਲ ਜਦੋਂ ਇਹਦੀ ਤਫਤੀਸ਼ ਕਰਾਂਗੇ ਰਿਮਾਂਡ
हेठ पटियाला पुलिस जिहड़ी आ लगातार समाज विरोधी अंसरां दे खिलाफ असी एक मुहिम चलाई हुई है। समाज विरोधी अंसरां दे खिलाफ चलाई इस मुहिम च सानू बहुत वड्डी कामयाबी उत्थों मिली जदों SP इन्वेस्टिगेशन हरबीर अटवाल जी, DSP इन्वेस्टिगेशन सुखमृत रंधावा ते इंचार्ज CIA समाणा इंस्पैक्टर विजय कुमार ने एक इहो जिहे गैंग नू बर्स्ट कीता जिहड़ा नवजात बच्चे बहुत छोटी उम्र दे 4-5 दिन दे 10 दिन दे बच्चे गैर कानूनी ढंग नाल खरीदन ते वेचन दा काम करदे सी। इस दे मुतलक मुकदमा नंबर 274 PS सदर समाणे च असीं दर्ज कीता है ते 7 दोषी इहदे च अरैसट कीते है। मेन जिहड़े इहदे च दोषी ने बलजिंदर सिंह, अमनदीप कौर इह भादसों ते सुनाम एरिए दे हैगे, भुपिंदर कौर, हरप्रीत सिंह, सुखविंदर सिंह इह वी लोकल इस एरिए दे हैगे, एक सजीता जिहड़ी बिहार दी हैगी है। इहनां दा तरीका वारदात इह सी कि गरीब परिवारां नूं पलोस के उहनां तों बच्चे खरीद के गैर कानूनी ढंग नाल विदाउट फॉलोइंग द रेगूलेशनज लेड बाय द कॉम्पिटेंट अथॉरिटी, जिहड़े बच्चे दे अडोपशन दे जिहड़े रेगूलेशनज ने उहनां नूं फॉलो नहीं करदे सी। गरीब परिवारां तों बहुत घट दाम च 50-60 हज़ार च बच्चा खरीद के ते अगे लखां च इह बच्चे जिहड़े आ उह वेचे जांदे सी। ਇਹ ਪੂਰੇ ਇੰਡੀਆ 'ਚ ਤਕਰੀਬਨ ਬੱਚੇ ਵੇਚੇ ਜਾਂਦੇ ਸੀ। 7 ਅਸੀਂ ਦੋਸ਼ੀ ਫੜੇ ਆ ਅਤੇ 2 ਬਹੁਤ ਛੋਟੀ ਉਮਰ ਦੇ ਮਾਸੂਮ ਬੱਚੇ ਜਿਹੜੇ ਆ ਉਹ ਵੀ ਸਾਨੂੰ ਰਿਕਵਰ ਹੋਏ ਆ। ਇੱਕ ਇਨੋਵਾ ਕਾਰ ਜਿਹਨੂੰ ਐਂਬੂਲੈਂਸ ਦਾ ਇਹਨਾਂ ਨੇ ਰੂਪ ਦਿੱਤਾ ਹੋਇਆ ਸੀ ਉਹ ਇਨੋਵਾ ਕਾਰ ਵੀ ਰਿਕਵਰ ਹੋਈ ਆ ਅਤੇ 4 ਲੱਖ ਰੁਪਈਆ ਜਿਹੜਾ ਬੱਚੇ ਦੀ ਖਰੀਦ ਫਰੋਖ ਸੰਬੰਧੀ ਜਿਹੜਾ 4 ਲੱਖ ਰੁਪਈਆ ਵੀ ਸਾਨੂੰ ਰਿਕਵਰ ਹੋਇਆ ਹੈ। ਸਮਾਜ 'ਚ ਇਹ ਬਹੁਤ ਹੀ ਇੱਕ ਵੱਡੀ ਕੁਰੀਤੀ ਚੱਲ ਰਹੀ ਆ ਕਿ ਗਰੀਬ ਪਰਿਵਾਰਾਂ ਨੂੰ ਬਰਗਲਾ ਕੇ ਉਹਨਾਂ ਤੋਂ ਛੋਟੇ ਉਮਰ ਦੇ ਬੱਚੇ ਘੱਟ ਦਾਮਾਂ 'ਤੇ ਲੈ ਕੇ ਜਿਹੜੇ ਅੱਗੇ ਇਹ ਵੇਚਦੇ ਸੀ ਅਤੇ ਸਾਨੂੰ ਇਹਦੇ 'ਚ ਉਮੀਦ ਆ ਕਿ ਅਸੀਂ ਹੋਰ ਵੀ ਇਹਨੂੰ ਡੂੰਘਾਈ ਨਾਲ ਜਦੋਂ ਇਹਦੀ ਤਫਤੀਸ਼ ਕਰਾਂਗੇ, ਰਿਮਾਂਡ ਹਾਸਿਲ ਕਰਕੇ ਪੁੱਛਗਿੱਛ ਕਰਾਂਗੇ, ਉਹਦੇ 'ਚ ਕਾਫੀ ਵੱਡਾ ਇਹ ਨੈਕਸਸ ਜਿਹੜਾ ਆ ਸਾਡੇ ਸਾਹਮਣੇ ਆਊਗਾ ਅਤੇ ਕਾਫੀ ਲੋਕ ਇਹਦੇ 'ਚ ਇਨਵੋਲਵ ਹੋਣ। ਸਰ, ਇੱਕ ਬਠਿੰਡੇ ਜਿਹਨਾਂ ਨੇ ਖਰੀਦੇ ਆ ਸਰ, ਉਹਨਾਂ ਦੇ ਉੱਪਰ ਵੀ ਮਾਮਲਾ ਦਰਜ ਹੋਏਗਾ ਕਿਉਂਕਿ ਵੇਚ ਤਾਂ ਦਿੱਤੇ ਆ ਜਿਹਨਾਂ ਨੇ ਖਰੀਦੇ ਆ? ਦੇਖੋ, ਵੇਚਣ ਵਾਲਿਆਂ ਤੇ, ਖਰੀਦਣ ਵਾਲਿਆਂ ਤੇ ਤੇ ਜਿਹੜੇ ਵਿਚਕਾਰ ਦੇ ਵਿਚੋਲੀਏ ਦਲਾਲ ਬਣੇ ਹੋਏ ਸੀ ਉਹ ਸਾਰਿਆਂ ਤੇ ਮੁਕਦਮਾ ਦਰਜ ਹੋਊਗਾ, ਕਿਉਂਕਿ ਬੱਚਿਆਂ ਨੂੰ ਇਸ ਤਰੀਕੇ ਦਾ ਵੇਚਣਾ ਤੇ ਖਰੀਦਣਾ ਇਹ ਗੈਰ ਕਾਨੂੰਨੀ ਆ। ਗੌਰਮੈਂਟ ਆਫ ਇੰਡੀਆ ਦੇ ਪ੍ਰੋਪਰ ਰੈਗੂਲੇਸ਼ਨ ਬਣੇ ਹੋਏ ਆ ਕਿ ਕਿਸ ਤਰੀਕੇ ਨਾਲ ਬੱਚਾ ਅਡੋਪਟ ਕਰਨਾ ਚਾਹੀਦਾ। ਸਰ, ਇੱਕ ਬਠਿੰਡੇ ਪਰਸੋਂ ਹਸਪਤਾਲ ਦੇ ਵਿੱਚ ਇੱਕ ਬੱਚਾ ਗਾਇਬ ਹੋਇਆ, ਕਿਆ ਇਹਨਾਂ ਦਾ ਲੱਗਦਾ ਕਿ ਉਹ ਬੱਚਾ ਤਾਂ ਨਹੀਂ? ਦੇਖੋ, ਉਹ ਸਾਡੀ ਤਫਤੀਸ਼ ਦਾ ਹਿੱਸਾ ਆ, ਪਰ ਅਸੀਂ ਅਜੇ ਇਹ ਨਹੀਂ ਕਹਿ ਸਕਦੇ ਕਿ ਇਹਨਾਂ ਦਾ ਉਸ ਬਠਿੰਡੇ ਵਾਲੀ ਵਾਰਦਾਤ 'ਚ ਰੋਲ ਹੈਗਾ ਕਿ ਨਹੀਂ, ਪਰ ਇਹ ਬਹੁਤ ਹੀ ਇੱਕ ਮਾੜੀ ਕੁਰੀਤੀ ਜਿਹੜੀ ਚੱਲ ਰਹੀ ਆ, ਅਸੀਂ ਉਹਨੂੰ ਅਨਰਥ ਕੀਤਾ ਆ ਅਤੇ ਅਸੀਂ ਡੂੰਘਾਈ ਨਾਲ ਇਹਨੂੰ ਹੋਰ ਬੜੇ ਵਧੀਆ ਤਰੀਕੇ ਦਾ ਇਨਵੈਸਟੀਗੇਸ਼ਨ ਕਿੰਨੇ ਆ ਜੀ? ਦੇਖੋ, ਇਹ ਕਹਿੰਦੇ ਆ ਕਿ ਪਿਛਲੇ ਕੁਛ ਸਮੇਂ 'ਚ 5 ਤੋਂ 7 ਬੱਚੇ ਇਹਨਾਂ ਨੇ ਇਸ ਗੈਰ ਕਾਨੂੰਨੀ ਢੰਗ ਨਾਲ ਅੱਗੇ ਵੇਚੇ ਆ। 2 ਬੱਚੇ ਤਾਂ ਸਾਨੂੰ ਇਹਦੇ 'ਚ ਜਿਹੜੇ ਰਿਕਵਰ ਹੋਏ ਆ ਅਤੇ ਦਲਾਲ ਵੀ ਅਸੀਂ ਫੜੇ ਆ, ਵੇਚਣ ਵਾਲੇ ਵੀ ਫੜਾਂਗੇ ਅਤੇ ਖਰੀਦਣ ਵਾਲੇ ਵੀ ਫੜਾਂਗੇ। ਸਰ, ਕਿੰਨੇ ਚਿਰ 'ਚ ਵੇਚੇ ਨੇ ਜੀ? 5 ਤੋਂ 7 ਇਹ ਪਿਛਲੇ ਕੁਛ ਮਹੀਨਿਆਂ 'ਚ ਕਹਿੰਦੇ ਆ। ਉਹ ਸਾਰਾ ਜਦੋਂ ਰਿਮਾਂਡ ਲੈ ਕੇ ਇਹਨਾਂ ਦੀ ਪੁੱਛਗਿੱਛ ਕਰਾਂਗੇ ਉਦੋਂ ਸਾਰੀ ਡੂੰਘਾਈ ਨਾਲ ਪਿਕਚਰ ਕਲੀਅਰ ਹੋਊਗੀ। ਸਰ, 4 ਸਾਲ ਪਹਿਲਾਂ ਮਾਤਾ ਪਿਛਲੇ ਹਸਪਤਾਲ 'ਚੋਂ 2-3 ਦਿਨ ਦਾ ਬੱਚਾ ਚੋਰੀ ਹੋ ਗਿਆ ਸੀਗਾ ਜੀ, ਪਤਾ ਨਹੀਂ ਲੱਗਿਆ ਜੀ। ਦੇਖੋ, ਜਿੱਥੋਂ ਵੀ ਬੱਚਾ ਚੋਰੀ ਹੁੰਦਾ ਆ, ਬੱਚਾ ਚੋਰੀ ਕਰਨ ਦਾ ਮਤਲਬ ਇਹੀ ਹੁੰਦਾ ਆ ਕਿ ਜਿਹਨਾਂ ਪਰਿਵਾਰਾਂ 'ਚ ਪ੍ਰਾਕਿਰਤਿਕ ਤਰੀਕੇ ਨਾਲ ਬੱਚੇ ਨਹੀਂ ਹੋ ਰਹੇ ਉਹਨਾਂ ਨੂੰ ਗੈਰ ਕਾਨੂੰਨੀ ਢੰਗ ਨਾਲ ਵੇਚਿਆ ਜਾਵੇ। ਅਤੇ ਅਸੀਂ ਪੁਰਾਣੀ ਵਾਰਦਾਤਾਂ ਵੀ ਇਹਦੇ 'ਚ ਫਰੋਲਾਂਗੇ ਕਿ ਵੀ ਪੁਰਾਣੀ ਵਾਰਦਾਤਾਂ ਦਾ ਵੀ ਇਹਨਾਂ ਦੋਸ਼ੀਆਂ ਨਾਲ ਕੋਈ ਲਿੰਕ ਹੈਗਾ ਕਿ ਨਹੀਂ ਹੈਗਾ। ਜਿਵੇਂ ਗੱਲ ਕਰੀਏ ਯੂਪੀ ਬਿਹਾਰ ਦੀ, ਗੱਲ ਕਰ ਰਹੇ ਜਿਹਨੇ ਇਹਨਾਂ 'ਤੇ ਦੋਸ਼ੀ ਹੈ ਜੀ, ਉਹ ਮਤਲਬ ਪੰਜਾਬ ਦੇ ਵਿੱਚ ਕਰਦੇ ਸੀ ਜ਼ਿਆਦਾ ਜੀ ਕਿਸੇ ਤੋਂ? ਦੇਖੋ, ਇੱਕ ਜਿਹੜੀ ਲੇਡੀਜ਼ ਅਸੀਂ ਫੜੀ ਆ ਉਹਨੇ, ਉਹ ਬਿਹਾਰ ਦੀ ਰਹਿਣ ਵਾਲੀ ਆ, ਉਹਨੇ ਆਪਣਾ ਬੱਚਾ ਇਹਨਾਂ ਨੂੰ ਵੇਚਿਆ ਸੀ ਦਲਾਲਾਂ ਦੇ ਥਰੂ। ਅਤੇ ਇਹੀ ਜਿਵੇਂ ਮੈਂ ਪਹਿਲਾਂ ਵੀ ਤੁਹਾਨੂੰ ਦੱਸਿਆ ਕਿ ਗਰੀਬ ਪਰਿਵਾਰਾਂ ਨੂੰ ਵਰਗਲਾ ਕੇ ਗੈਰ ਕਾਨੂੰਨੀ ਤਰੀਕੇ ਨਾਲ ਬੱਚੇ ਖਰੀਦਣ ਅਤੇ ਵੇਚਣ ਦਾ ਇਹ ਨੈਕਸਸ ਸੀਗਾ। ਉਹ ਅਸੀਂ ਸਾਰਾ ਵੈਰੀਫਾਈ ਕਰ ਰਹੇ ਹਾਂ ਜੀ। ਸਰ, ਕੋਈ ਅਮੀਰ ਘਰਾਂ ਦੇ ਜਿਨ੍ਹਾਂ ਕੋਲ ਮਤਲਬ ਬੱਚਾ ਨਹੀਂ ਹੁੰਦਾ ਸੀ ਉਹਨਾਂ ਨੂੰ ਹੀ ਦਿੰਦੇ ਸੀ? ਦੇਖੋ, ਮੈਂ ਜਿਵੇਂ ਤੁਹਾਨੂੰ ਪਹਿਲਾਂ ਦੱਸਿਆ ਕਿ ਅਜੇ ਅਸੀਂ ਇਹਦੀ ਇਨਵੈਸਟੀਗੇਸ਼ਨ ਸ਼ੁਰੂ ਕੀਤੀ ਆ ਐਂਡ ਮੈਂ ਇਨਸ਼ੋਰ ਕਰਦਾ ਕਿ ਜਿਹੜੇ ਗੈਰ ਕਾਨੂੰਨੀ ਢੰਗ ਨਾਲ ਇਹ ਬੱਚੇ ਖਰੀਦਦੇ ਵੀ ਸੀਗੇ ਉਹਨਾਂ ਨੂੰ ਵੀ ਅਸੀਂ ਇਸ ਕੇਸ 'ਚ ਨੋਮੀਨੇਟ ਕਰਾਂਗੇ। ਸਰ, ਇਹਦੇ 'ਚ ਸਰ ਕੀ ਹੈਗਾ, ਸਜ਼ਾ ਦਾ ਕੀ ਪ੍ਰੋਵੀਜ਼ਨ ਹੈ, ਕਿੰਨਾ? ਦੇਖੋ, ਇਹਦੇ 'ਚ ਇੱਕ ਤਾਂ ਜੁਵੇਨਾਈਲ ਜਸਟਿਸ ਐਕਟ ਵੀ ਇਹਦੇ 'ਚ ਲੱਗਾ ਆ ਅਤੇ IPC ਦੀ 370
ब्रैकेट च पांच धारा भी लगी है। असी आप दी लीगल टीम नाल भी सलाह करांगे कि इहदे च होर भी जिहड़े प्रोविजनस ऑफ लॉ अट्रैक्ट हुंदे आ असी उह भी इहदे च इंप्लीमेंट करांगे। गैर कानूनी ढंग नाल बच्चे वेचदे सी उहदे च मैं जिवें पहलां वी तुहानूं दस्सिया खरीदण वाले ते वेचण वाले दोनों ते बनदी कारवाई कीती जाऊगी। थैंक यू। कीमत लगांदे सी ए लखां च वेचदे सी जी बच्चे जिहड़े हुण बच्चे बड़े सर इह हले अगे सौदा करता सी जां करना सी ये सौदा करता सी। ठीक है, थैंक यू।